ਕੁਵੈਤ ਦੀ ਇੱਕ ਜੇਲ੍ਹ ਵਿੱਚ ਜ਼ਿਲ੍ਹਾ ਹੁਸ਼ਿਆਰਪੁਰ ਦੇ ਪਿੰਡ ਤਾਰਾਗੜ੍ਹ ਦੇ ਇੱਕ ਨੌਜਵਾਨ ਨੂੰ ਫਾਂਸੀ ਦੀ ਸਜ਼ਾ ਸੁਣਾਈ ਗਈ ਹੈ। ਜਨਵਰੀ 2019 ਤੋਂ ਕੁਵੈਤ ਦੀ ਖਰਵਾਨੀਆ ਜੇਲ੍ਹ ਵਿੱਚ ਬੰਦ ਨੌਜਵਾਨ ਰਜਿੰਦਰ ਸਿੰਘ ਦੇ ਪਰਿਵਾਰਕ ਮੈਂਬਰਾਂ ਪਿਤਾ ਬਲਦੇਵ ਸਿੰਘ, ਭੈਣ ਇੰਦਰਜੀਤ ਕੌਰ, ਜੀਜਾ ਗੁਰਜਿੰਦਰ ਸਿੰਘ, ਕਮਲਜੀਤ ਕੌਰ, ਬਸਪਾ ਆਗੂ ਗੁਰਨਾਮ ਸਿੰਘ ਰਾਮਪੁਰ ਸੈਣੀਆਂ ਨੇ ਪੰਜਾਬ ਦੇ ਮੁੱਖ ਮੰਤਰੀ, ਪ੍ਰਧਾਨ ਮੰਤਰੀ ਅਤੇ ਵਿਦੇਸ਼ ਮੰਤਰੀ ਨੂੰ ਅਪੀਲ ਕੀਤੀ ਕਿ ਉਹਨਾਂ ਦੇ ਲੜਕੇ ਨੂੰ ਸਹੀ ਸਲਾਮਤ ਘਰ ਵਾਪਸ ਲਿਆਉਣ ਲਈ ਕੁਵੈਤ ਸਰਕਾਰ ਨਾਲ ਰਾਬਤਾ ਕਾਇਮ ਕੀਤਾ ਜਾਵੇ। ਰਜਿੰਦਰ ਸਿੰਘ ਦੇ ਪਿਤਾ ਬਲਦੇਵ ਸਿੰਘ ਨੇ ਭਰੇ ਮਨ ਨਾਲ ਕਿਹਾ ਕਿ ਉਹਨਾਂ ਦਾ ਇਕਲੌਤਾ ਪੁੱਤਰ 2014 ਵਿੱਚ ਪਹਿਲਾਂ ਡੁਬਈ ਗਿਆ ਸੀ ਅਤੇ 2016 ਵਿੱਚ ਉਹ ਕੁਵੈਤ ਚਲਾ ਗਿਆ। ਫਰਵਰੀ 2019 ਵਿੱਚ ਉਸਦਾ ਵੀਜ਼ਾ ਖਤਮ ਹੋਣਾ ਸੀ ਅਤੇ ਮਾਰਚ 2019 ਵਿੱਚ ਵਿਆਹ ਕਰਵਾਉਣ ਲਈ ਵਾਪਸ ਪੰਜਾਬ ਆਉਣਾ ਸੀ, ਪਰ ਉਹ ਕੁਵੈਤ ਦੇ ਸ਼ਹਿਰ ਖਰਵਾਨੀਆ ਵਿੱਚ ਪਿੰਡ ਤਾਰਾਗੜ੍ਹ ਦੇ ਪਹਿਲਾਂ ਤੋਂ ਰਹਿ ਰਹੇ ਸੋਨੂੰ ਪੁੱਤਰ ਸਤਵਿੰਦਰ ਸਿੰਘ ਕੋਲ ਚਲਾ ਗਿਆ ਅਤੇ ਕੰਮ ਕਰਨ ਲੱਗ ਪਿਆ। 15 ਜਨਵਰੀ 2019 ਨੂੰ ਖਰਵਾਨੀਆ ਸ਼ਹਿਰ ਵਿੱਚ ਸਵੇਰੇ ਕੰਮ 'ਤੇ ਜਾਣ ਲਈ ਆਪਣੇ ਸਾਥੀਆਂ ਨਾਲ ਬੱਸ ਦੀ ਉਡੀਕ ਕਰ ਰਿਹਾ ਸੀ ਅਤੇ ਉੱਥੇ ਖੜ੍ਹੇ ਇੱਕ ਹੋਰ ਲੜਕੇ ਨੇ ਆਪਣਾ ਸਮਾਨ ਘਰ ਭੁੱਲ ਜਾਣ ਦਾ ਕਹਿ ਕੇ ਆਪਣਾ ਬੈਗ ਉਸ ਨੂੰ ਫੜਾ ਦਿੱਤਾ ਅਤੇ ਉੱਥੋਂ ਚਲਾ ਗਿਆ। ਉਸੇ ਵਕਤ ਪੁਲਿਸ ਵੱਲੋਂ ਉਸਦੇ ਬੈਗ ਦੀ ਤਲਾਸ਼ੀ ਲਈ ਗਈ ਤਾਂ ਉਸ ਵਿੱਚੋਂ ਨਸ਼ੀਲਾ ਪਦਾਰਥ ਬਰਾਮਦ ਹੋਇਆ ਅਤੇ ਉਸ ਨੂੰ ਕਾਬੂ ਕਰਕੇ ਜੇਲ੍ਹ ਵਿੱਚ ਬੰਦ ਕਰ ਦਿੱਤਾ ਗਿਆ। ਇਹ ਕੀ ਨਾਮ ਮੁੰਡੇ ਦਾ? ਰਜਿੰਦਰ ਸਿੰਘ। ਕਦੋਂ ਗਿਆ ਸੀ ਇਹ ਵਿਦੇਸ਼? 2 ਸਾਲ ਹੋ ਗਏ। ਕੀ ਹੋਇਆ ਉੱਥੇ ਇਹਦੇ ਨਾਲ? ਕੰਮ 'ਤੇ ਗਿਆ ਹੋਇਆ ਸੀਗਾ, ਜਾਣੇ ਸਟੋਪ 'ਤੇ ਖੜ੍ਹਾ ਸੀਗਾ, ਕੋਈ ਮੁੰਡਾ ਆਇਆ ਅਤੇ ਉਹ ਇਹਨੂੰ ਬੈਗ ਫੜਾ ਕੇ ਗਿਆ, ਕਹਿੰਦਾ ਕਿ 2 ਮਿੰਟ ਮੇਰਾ ਬੈਗ ਫੜ ਕੇ ਰੱਖੀ ਅਤੇ ਮੈਂ ਆਇਆ। ਜਦੋਂ ਬੈਗ ਫੜਾ ਕੇ ਗਿਆ ਉਸ ਤੋਂ ਬਾਅਦ ਪੁਲਿਸ ਵਾਲੇ ਆਏ, ਉਹਨਾਂ ਨੇ ਚੈਕਿੰਗ ਕੀਤੀ ਅਤੇ ਉਹਦੇ ਵਿੱਚ ਇਹਦੀ ਇਕੱਲੇ ਦੀ ਕੀਤੀ ਕਿ ਸਾਰਿਆਂ ਦੀ? ਸਾਰੇ ਮੁੰਡਿਆਂ ਦੀ ਕੀਤੀ। ਠੀਕ ਹੈ ਜੀ। ਉਹ 'ਚੋਂ ਕੀ ਨਿਕਲਿਆ? ਇਹ ਨਸ਼ੀਲੇ ਪਦਾਰਥ ਵਾਲੇ। ਉਹ ਮੁੰਡਾ? ਉਹ ਮੁੜ ਕੇ ਆਇਆ ਨਹੀਂ ਸੀਗਾ, ਉਹ ਭੱਜ ਗਿਆ ਉੱਥੋਂ। ਹਾਂਜੀ। ਹੁਣ ਇਹਨੂੰ ਕਿਹੜੀ ਸਜ਼ਾ ਹੋਈ ਆ? ਫਾਂਸੀ ਦੀ ਕੀਤੀ ਹੈ ਸਰ। ਤੁਹਾਨੂੰ ਕਿੱਦਾਂ ਪਤਾ ਲੱਗਾ? ਫੋਨ ਆਇਆ ਸੀ ਸਾਨੂੰ, ਉਹਨੇ ਦੱਸਿਆ ਕਿ ਮੈਨੂੰ ਫਾਂਸੀ ਦੀ ਸਜ਼ਾ ਕੀਤੀ ਹੈ ਜੇਲ੍ਹ 'ਚੋਂ ਹੀ। ਹਾਂਜੀ। ਤੁਸੀਂ ਪ੍ਰਸ਼ਾਸਨ ਤੱਕ ਪਹੁੰਚ ਕੀਤੀ ਆ? ਨਹੀਂ ਜੀ, ਅਜੇ ਨਹੀਂ ਕਿਸੇ ਨੂੰ ਵੀ ਕਿਹਾ ਸੀ। ਮੀਡੀਆ ਰਾਹੀਂ ਕਹਿਣਾ ਚਾਹੁੰਦੇ ਹਾਂ? ਹਾਂਜੀ। ਕੀ ਨਾਮ ਭਾਅ ਜੀ ਆਪਣਾ? ਮੇਰਾ ਨਾਮ ਬਲਦੇਵ ਸਿੰਘ ਹੈ। ਤੁਸੀਂ ਉਹਦੇ ਫਾਦਰ ਹੈ? ਹਾਂਜੀ, ਮੇਰਾ ਲੜਕਾ ਹੈ। ਕੀ ਹੋਇਆ ਮੁੰਡੇ ਦੇ ਨਾਲ? ਉਹ ਬਾਹਰ 'ਤੇ ਕੰਮ 'ਤੇ ਗਿਆ ਸੀਗਾ ਜੀ, ਉਹ ਜਿਹੜੇ ਬੱਸ ਸਟੈਂਡ 'ਤੇ ਗਿਆ ਜੀ, ਉੱਥੇ ਚੱਲੇ ਬੱਸ ਚੜ੍ਹਨੇ ਲਈ ਕੰਮ 'ਤੇ ਜਾਣ ਲਈ, ਤਾਂ ਉੱਥੇ ਮੁੰਡਾ ਕੋਈ ਆਇਆ, ਕੋਈ ਉਹਨੂੰ ਬੈਗ ਫੜਾ ਗਿਆ, ਤਾਂ ਉਹ ਕਹਿੰਦਾ ਮੇਰਾ ਬੈਗ ਫੜੀ ਜਿਹੜਾ, ਮੈਂ ਕਹਿੰਦਾ ਆਪਣਾ ਸਮਾਨ ਦੂਜਾ ਲਿਆ। ਉਸ ਤੋਂ ਬਾਅਦ 'ਚ ਉੱਥੇ ਪੁਲਿਸ ਵਾਲੇ ਆ ਗਏ, ਉਹ ਸਮਾਨ ਚੈੱਕ ਕਰਨ ਲੱਗ ਪਏ, ਇਹਦਾ ਵੀ ਕੀਤਾ, ਬਾਕੀ ਹੋਰਨਾਂ ਮੁੰਡਿਆਂ ਦਾ ਵੀ ਕੀਤਾ ਸਾਰਿਆਂ ਦੇ। ਜਿਹੜੇ ਇਹਦਾ ਬੈਗ ਚੈੱਕ ਕੀਤਾ ਤਾਂ ਉਹਦੇ ਵਿੱਚੋਂ ਨਸ਼ੀਲਾ ਪਦਾਰਥ ਪਾਇਆ ਗਿਆ ਮਿਲਿਆ ਜੀ, ਅਤੇ ਲੇਕਿਨ ਉਹ ਮੁੰਡਾ ਨੇ ਮੁੜ ਕੇ ਆਇਆ ਜੀ, ਤੋਂ ਬਾਅਦ 'ਚ ਇਹਨੂੰ ਪੁਲਿਸ ਵਾਲੇ ਫੜ ਕੇ ਲੈ ਗਏ। ਇਹ ਕਦੋਂ ਦਾ ਜੇਲ੍ਹ 'ਚ ਆ? ਇਹ ਜਨਵਰੀ ਦਾ ਹੈ। ਜਨਵਰੀ ਹੈ 2019 ਦਾ? ਹਾਂਜੀ, ਇਸ ਸਾਲ ਦਾ ਜੀ। ਜਨਵਰੀ ਉੱਥੇ ਸਜ਼ਾ ਸੁਣਾਤੀ ਇਹਨੂੰ? ਹਾਂ, ਸਜ਼ਾ ਸੁਣਾਤੀ, ਕਹਿੰਦੇ ਜੇਲ੍ਹ ਦੇ ਇਹਨੂੰ ਉਮਰ ਕੈਦ ਆ ਜੀ, ਤਾਂ ਨਾਲੇ ਫਾਂਸੀ ਹੈ ਜੀ ਕਹਿੰਦੇ। ਕਹਾਣੀ ਦੱਸੀ ਸੀਗੀ ਜਿਹਦੇ ਵਿੱਚ ਇਹ ਲੜਕਾ ਜਿਹੜਾ ਰਜਿੰਦਰ ਸਿੰਘ ਆ, ਇਹ ਕਾਫੀ ਸਮੇਂ ਤੋਂ ਜਿਵੇਂ ਪੰਜਾਬ ਦੇ ਨੌਜਵਾਨ ਜਿਵੇਂ ਬਾਹਰ ਜਾਂਦੇ ਆ, ਜਿਵੇਂ ਦੁਆਬੇ ਦੇ ਵਿੱਚ ਸਾਡੇ ਸਭ ਤੋਂ ਜ਼ਿਆਦਾ ਜਾਂਦੇ ਆ, ਅਤੇ ਇਹ ਵੀ ਨੌਜਵਾਨ ਜਿਹੜਾ ਆ ਕਿੱਤੇ ਵਾਸਤੇ 3 ਵਾਰੀ ਅਰਬ ਮੁਲਕਾਂ ਵਿੱਚ ਗਿਆ, ਅਤੇ ਜਿਹਦੇ ਵਿੱਚ 2 ਵਾਰ ਪਹਿਲਾਂ ਵੀ ਜਾ ਕੇ ਵਾਪਸ ਆ ਗਿਆ, ਇਹ 3ਵਾਰੀ ਹੁਣ ਕੁਵੈਤ ਗਿਆ ਸੀਗਾ। ਕੁਵੈਤ ਵੀ ਇਹ 2-3 ਜਗ੍ਹਾ 'ਤੇ ਰਿਹਾ, ਜਿਸ ਜਗ੍ਹਾ 'ਤੇ ਹੁਣ ਸੀਗਾ ਇਹ, ਉਸ ਜਗ੍ਹਾ 'ਤੇ ਇਹ
ਤਿੰਨ ਕੁ ਮਹੀਨੇ ਪਹਿਲਾਂ ਪਹੁੰਚਿਆ ਸੀਗਾ ਅਤੇ ਕੁਦਰਤੀ ਸਵੇਰ ਨੂੰ ਇਹ ਜਦੋਂ ਸਾਰੇ ਜਾਣੇ ਕੰਮ 'ਤੇ ਜਾਂਦੇ ਆ ਜਿਵੇਂ ਬੱਸ ਸਟੋਪ 'ਤੇ ਇਹ ਵੀ ਲੜਕਾ ਜਿਹੜਾ ਆ ਉੱਥੇ ਖੜ੍ਹਾ ਸੀਗਾ ਅਤੇ ਕੁਦਰਤੀ ਕੋਈ ਇੱਕ ਲੜਕਾ ਜਿਹੜਾ ਜਾਣ ਪਛਾਣ 'ਚ ਸੀਗਾ ਮਾੜੀ ਮੋਟੀ ਉਹਨੇ ਆਣ ਕੇ ਇਹਨੂੰ ਕਿਹਾ ਵੀ ਮੇਰਾ ਬੈਗ ਫੜੀ ਮੇਰਾ ਘਰ ਕੋਈ ਸਮਾਨ ਭੁੱਲ ਗਿਆ ਅਤੇ ਮੈਂ ਉਹ ਲੈਣ ਜਾ ਰਿਹਾ ਅਤੇ ਉਹ ਜਦੋਂ ਬਹੁਤ ਚਲੇ ਗਿਆ ਅਤੇ ਕੁਦਰਤੀ 10 ਕੁ ਮਿੰਟ ਬਾਅਦ ਪੁਲਿਸ ਉੱਥੇ ਆ ਗਈ ਉਹਨਾਂ ਨੇ ਜਿੰਨੇ ਹੋਰ ਲੜਕੇ ਖੜ੍ਹੇ ਸੀ ਉਹਨਾਂ ਦੀ ਵੀ ਚੈਕਿੰਗ ਕੀਤੀ ਉਹਨਾਂ ਦੇ ਬੈਗਾਂ ਦੀ ਵੀ ਅਤੇ ਰੂਟੀਨ ਚੈਕਿੰਗ ਦੇ ਵਿੱਚ ਤਾਂ ਇਹਦੀ ਵੀ ਕਰ ਲਈ ਅਤੇ ਜਦੋਂ ਕੀਤੀ ਤਾਂ ਇਹਦੇ ਵਿੱਚੋਂ ਕੁਛ ਜਿਹੜੇ ਨਸ਼ੀਲੇ ਪਦਾਰਥ ਮਿਲੇ ਅਤੇ ਇੱਕ ਹੋਰ ਲੜਕਾ ਸੀਗਾ ਉਹਦੇ ਵੀ ਮਿਲੇ ਅਤੇ ਉਹਨਾਂ ਨੇ ਇਹਨਾਂ ਦੋਨਾਂ ਨੂੰ ਅਰੈਸਟ ਕਰ ਲਿਆ ਅਤੇ ਹੁਣ ਇਹ ਤਕਰੀਬਨ ਜਨਵਰੀ ਤੋਂ ਲੜਕਾ ਜਿਹੜਾ ਆ ਉਹ ਜੇਲ੍ਹ 'ਚ ਹੀ ਆ ਅਤੇ ਉਹਨੂੰ ਫਾਂਸੀ ਦੀ ਸਜ਼ਾ ਸੁਣਾਈ ਗਈ ਹੈ। ਹੁਣ ਅਸੀਂ ਚਾਹੁੰਦੇ ਹਾਂ ਕਿ ਇਹ ਗਰੀਬ ਪਰਿਵਾਰ ਆ ਇਹ ਪੈਰਵਾਈ ਵੀ ਨਹੀਂ ਕਰ ਸਕਦਾ ਜਿਸ ਤਰ੍ਹਾਂ ਦੀ ਕੋਈ ਲੀਗਲ ਤੌਰ 'ਤੇ ਪੈਰਵਾਈ ਕਰਨੀ ਪਵੇ ਅਤੇ ਲੜਕੇ ਦੇ ਉੱਧਰੋਂ ਫੋਨ ਆਉਂਦੇ ਆ ਕਿ ਤੁਸੀਂ ਲੀਗਲ ਤੌਰ 'ਤੇ ਕਿਸੇ ਤਾਂ ਕਿਸੇ ਤਰ੍ਹਾਂ ਮੇਰੀ ਪੈਰਵਾਈ ਕਰੋ ਅਤੇ ਅਸੀਂ ਹੁਣ ਮੀਡੀਆ ਦੇ ਰਾਹੀਂ ਜਿਹੜਾ ਆ ਇਹ ਸਰਕਾਰ ਤੱਕ ਸੁਨੇਹਾ ਪਹੁੰਚਾਉਣਾ ਚਾਹੁੰਦੇ ਹਾਂ ਔਰ ਪੰਜਾਬ ਸਰਕਾਰ ਤੱਕ ਔਰ ਸੈਂਟਰ ਸਰਕਾਰ ਔਰ ਵਿਦੇਸ਼ ਮੰਤਰਾਲੇ ਨੂੰ ਖਾਸ ਕਰ ਕਿ ਇਸ ਲੜਕੇ ਨੂੰ ਛਡਾਉਣ ਵਾਸਤੇ ਇਸ ਜਿਹੜਾ ਮਾਵਾਂ ਦਾ ਜਾਂ ਭੈਣ ਦਾ ਭਰਾ ਆ ਪਿਓ ਦਾ ਪੁੱਤਰ ਆ ਉਹਨਾਂ ਨੂੰ ਇੱਥੇ ਬੁਲਾਉਣ ਵਾਸਤੇ ਇਹਨਾਂ ਨੂੰ ਕਿਸੇ ਦਾ ਕਿਸੇ ਤਰ੍ਹਾਂ ਲੀਗਲ ਤੌਰ 'ਤੇ ਮਦਦ ਦਿੱਤੀ ਜਾਵੇ ਤਾਂ ਜੋ ਜਿਹੜਾ ਇਹ ਲੜਕਾ ਆ ਵਾਪਸ ਆਪਣੇ ਘਰ ਆਵੇ। ਇਹਦੇ ਫਾਂਸੀ ਦੀ ਸਜ਼ਾ ਦਾ ਕਿੱਦਾਂ ਪਤਾ ਲੱਗਾ? ਫਾਂਸੀ ਦੀ ਸਜ਼ਾ ਲਈ ਲੜਕੇ ਦਾ ਉੱਥੋਂ ਘਰੋਂ ਉੱਥੋਂ ਜੇਲ੍ਹ ਦੇ ਵਿੱਚੋਂ ਹੀ ਇਹਨਾਂ ਨੂੰ ਫੋਨ ਆਇਆ ਸੀ ਕਿ ਮੈਨੂੰ ਇਸ ਤਰ੍ਹਾਂ ਇਹਨਾਂ ਨੇ ਫਾਂਸੀ ਦੀ ਸਜ਼ਾ ਸੁਣਾਤੀ ਹੈ ਅਤੇ ਉਸ ਤਰ੍ਹਾਂ ਤੁਹਾਨੂੰ ਪਤਾ ਲੱਗਾ। ਡੇਟ ਨਿਯਤ ਕੀਤੀ ਆ? ਨਹੀਂ ਉਹਨਾਂ ਨੇ ਡੇਟ ਨਹੀਂ ਕੋਈ ਨਿਯਤ ਕੀਤੀ, ਸਜ਼ਾ ਸੁਣਾਤੀ ਹੈ, ਸਜ਼ਾ ਸੁਣਾਤੀ ਹੈ ਉਹਨਾਂ ਨੇ। ਇਸ ਤਰ੍ਹਾਂ ਨਹੀਂ ਕਿਹਾ ਵੀ ਕਿਹੜੀ ਡੇਟ ਨੂੰ ਸਜ਼ਾ ਦੇ।